शैतान दा काम की हुंदा? शैतान दा काम ये हुंदा ने कि वो की करदा वा, सिर्फ उंगल लाउंदा, सिर्फ उंगल लाउंदा ते अपना काम कर जांदा। पिछों बेचारी गरीब आवाम लड़ लड़ मर जांदी। शैतान दा काम सिर्फ उंगल लाउणा। इत्थों मैं तुहानूं गल सुणाउंदा, कोई बुजुर्ग जा रहा सी रास्ते दे विच, ते शैतान पैंट शर्ट पा के ते बड़ा सोहना जिहा बाबू जिहा बन के ते तुरिया वे। उस अल्लाह दे बंदे ने पुछिया कि यार तू सारे रात शैतानियां करदा हुण डिया, तू कौन आ? उहने कहा जी मैं शैतान। उहने कहा तू शैतान आ, वाकई तू शैतानियां करदा हुण डिया? कहिंदा मैं शैतानी की करदा, मैं सिर्फ उंगल लाउंदा। ਉਹਨਾਂ ਦਾ ਬੰਦਾ ਸੀ, ਉਹਨੇ ਕਿਹਾ ਸਾਬਤ ਕਰ ਕਿੱਦਾਂ ਉਂਗਲ ਲਾਉਣਾ? ਉਹਨੇ ਕਿਹਾ ਯਾਰ ਤੈਨੂੰ ਵਿਖਾ ਦਿੰਦਾ। ਉਹ ਲਾਗੇ ਹਲਵਾਈ ਦੀ ਦੁਕਾਨ ਸੀ, ਹਲਵਾਈ ਦੀ ਦੁਕਾਨ ਸੀ। ਉਹਨੇ ਹਲਵਾਈ ਦੀ ਦੁਕਾਨ ਦੇ ਪਏ ਹੁੰਦੇ ਨੇ ਕੜਾਹੇ ਜਿਹੇ, ਉਹਦੇ 'ਚ ਜਲੇਬੀਆਂ ਜਲੂਬੀਆਂ ਕੱਢਦੇ ਹੁੰਦੇ ਆ, ਮਿਠਾਈ ਕੱਢਦੇ ਹੁੰਦੇ। ਉਹ ਸੀਰੇ ਦੇ ਵਿੱਚ ਉਂਗਲ ਡੋਬੀ ਅਤੇ ਐਂ ਕਰਕੇ ਦੀਵਾਰ ਦੇ ਉੱਤੇ ਲਾ ਦਿੱਤੀ। ਕੁਛ ਦੇਰ ਉੱਥੇ ਮੱਖੀਆਂ ਆ ਕੇ ਬੈਠੀਆਂ। ਜਦੋਂ ਮੱਖੀਆਂ ਆ ਕੇ ਬੈਠੀਆਂ ਤਾਂ ਫਿਰ ਉੱਥੇ ਸਾਰੀ ਗੱਲ ਆ, ਕਿਰਲੀਆਂ ਨੇ ਵੀ ਆਉਣਾ ਸੀ, ਕਿਉਂਕਿ ਮੱਖੀਆਂ ਕਿਰਲੀਆਂ ਮੱਖੀਆਂ ਖਾਂਦੀਆਂ। ਉਹ ਜਦੋਂ ਆਈਆਂ ਤਾਂ ਉਹ ਮੱਖੀਆਂ ਨੂੰ ਕਿਰਲੀਆਂ ਪਈਆਂ। ਉਹ ਜਦੋਂ ਕਿਰਲੀ ਦੀਵਾਰ 'ਤੇ ਚੜ੍ਹੀ ਨਾ, ਮੇਰੀ ਗੱਲ ਧਿਆਨ ਨਾਲ ਸਮਝ, ਜਦੋਂ ਕਿਰਲੀ ਦੀਵਾਰ 'ਤੇ ਚੜ੍ਹੀ, ਉੱਧਰੋਂ ਨਾ ਇੱਕ ਬਿੱਲੀ ਨੇ ਵੇਖਿਆ, ਜੰਪ ਮਾਰਿਆ ਅਤੇ ਕਿਰਲੀ ਨੂੰ ਵੜਨ ਦੀ ਕੋਸ਼ਿਸ਼ ਕੀਤੀ। ਉਨੀ ਦੇਰ ਨੂੰ ਲਾਗੋਂ ਦੀ ਬੰਦਾ ਇੱਕ ਜਾ ਰਿਹਾ ਸੀ, ਉਹਦੇ ਹੱਥ 'ਚ ਕੁੱਤਾ ਸੀ। ਉਹਨੇ ਕੀਤਾ, ਸਿਆਣਾ ਬੰਦਾ ਸੀ, ਉਹਦੇ ਹੱਥ 'ਚੋਂ ਛੁੱਟਿਆ ਅਤੇ ਨੱਸ ਗਿਆ ਅਤੇ ਜਾ ਕੇ ਬਿੱਲੀ ਨੂੰ ਝੜੱਪਾ ਮਾਰਨ ਲੱਗਾ। ਜਿਹੜਾ ਹਲਵਾਈ ਸੀ ਨਾ, ਉਹਦੇ ਪਤੀਲੇ ਮੁੱਦੇ ਹੋ ਗਏ। ਜ਼ਾਰੀ ਵਾਲਾ ਜਦੋਂ ਕੁੱਤੇ ਨੇ ਨੱਸਣਾ ਤਾਂ ਫਿਰ ਪਤੀਲੇ ਤਾਂ ਮੁੱਦੇ ਹੋਣੇ ਹੀ ਹੋਣੇ। ਉਹ ਪਤੀਲੇ ਸਾਰੇ ਮੁੱਦੇ ਹੋ ਗਏ। ਉਹਨੇ ਕੀ ਕੀਤਾ, ਚੁੱਕ ਕੇ ਤਾਂ ਹੁੰਦੀ ਆ ਉਹਨੂੰ ਪ੍ਰੈਣ, ਪ੍ਰੈਣ ਚੁੱਕ ਕੇ ਮਾਰੀ ਕੁੱਤੇ ਦੇ ਲੱਕ 'ਚ, ਅਤੇ ਕੁੱਤੇ ਹੋਣੀ ਉੱਥੇ ਗਸ਼ ਖਾ ਗਏ। ਉਨੀ ਦੇਰ ਨੂੰ ਕੁੱਤੇ ਦਾ ਮਾਲਕ ਨੇ ਆ ਕੇ ਹਲਵਾਈ ਦੇ ਚਪੇੜ ਮਾਰਤੀ, ਉਹ ਹੱਥੋਂ ਬੱਕੀ ਹੋ ਗਏ। ਉਹ ਜਿੱਥੇ ਹੱਥੋਂ ਬੱਕੀ ਹੋਏ ਸੀ, ਉਸ ਮਾਰਕੀਟ ਦੇ ਅੱਧੇ ਬੰਦੇ ਉਹਦੇ ਵੱਲ ਹੋ ਗਏ ਅਤੇ ਅੱਧੇ ਉਹਦੇ ਵੱਲ ਹੋ ਗਏ, ਅਤੇ ਲੜਾਈਆਂ ਸ਼ੁਰੂ ਹੋ ਗਈਆਂ, ਦੰਗਾ ਫਸਾਦ ਸ਼ੁਰੂ ਹੋ ਗਏ। ਉਨੀ ਦੇਰ ਨੂੰ ਜਿਹੜਾ ਇੱਕ ਬੰਦਾ ਲੜਿਆ ਸੀ ਹਲਵਾਈ, ਉਹਨੇ ਆਪਣੇ ਪਿੱਛੇ ਪਿੰਡ ਫੋਨ ਕਰਤਾ, ਉਹ ਸਾਰਾ ਪਿੰਡ ਆ ਗਿਆ। ਦੂਸਰੀ ਸਾਈਡ ਤੋਂ ਜਿਹਦੇ ਹੱਥ 'ਚ ਕੁੱਤੇ ਫੋਨ ਕਰਤਾ, ਉਹਦਾ ਸਾਰਾ ਪਿੰਡ ਆ ਗਿਆ, ਅਤੇ ਉੱਥੇ ਧੜਾਤੜ ਲੜਾਈ ਹੋ ਗਈ। ਗੱਲ ਸੁਣਾਉਣ ਦਾ ਮਕਸਦ ਇਹ ਆ ਕਿ ਸ਼ੈਤਾਨ ਕੋ ਹਮੇਸ਼ਾ ਅਪਣਾ ਮੰਗੋ। ਸ਼ੈਤਾਨ ਨੂੰ ਵੇਖ ਕੇ ਲਾਹੌਲ ਵਾਲਾ ਕੂਆ ਤਾਂ ਫੜਿਆ ਕਰੋ। ਇਹ ਸਿਰਫ ਉਂਗਲ ਲਾਉਂਦਾ, ਬੰਦੇ ਨੂੰ ਲੜਾ ਦਿੰਦਾ ਵਾ, ਪਿੱਛੋਂ ਵਿਚਾਰੀ ਗਰੀਬ ਆਵਾਮ ਲੜ ਲੜ ਮਰ ਜਾਂਦੀ ਆ। ਤੁਸੀਂ ਜਦੋਂ ਸ਼ੈਤਾਨ ਨੂੰ ਵੇਖੋ ਲਾਹੌਲ ਵਾਲਾ ਕੂਆ ਤਾਂ ਫੜਿਆ ਕਰੋ। ਜ਼ਰੂਰੀ ਨਹੀਂ ਸ਼ੈਤਾਨ ਹੀ ਤੁਹਾਡੇ ਸਾਹਮਣੇ ਆਵੇ, ਕਈ ਬੰਦਿਆਂ ਨੂੰ ਵੀ, ਬੰਦਿਆਂ ਦੇ ਵੀ ਜ਼ਿਹਨ ਖਰਾਬ ਕਰਨੇ ਜਾਣਦਾ ਵਾ। ਤੁਸੀਂ ਸਮਝਦਾਰ ਬੰਦੇ ਹੋ ਅਤੇ ਆਪਣਾ ਚੰਗੇ ਮਾੜੇ ਬੰਦੇ ਦੀ ਪਹਿਚਾਣ ਰੱਖਿਆ ਕਰੋ।